ਹੈਲੋ ਦੋਸਤੋ, ਵੈਲਕਮ ਹੈ ਜੀ ਇੱਕ ਵਾਰੀ ਫਿਰ ਤੋਂ ਤੁਹਾਡਾ ਆਪਣੇ ਇਸ ਚੈਨਲ ਸਟੱਡੀ ਪੀਰੀਅਡ ਦੇ ਵਿੱਚ। ਦੋਸਤੋ ਅੱਜ ਆਪਾਂ ਪੀਐਸਟੈਟ ਇੰਗਲਿਸ਼ ਪੈਡਾਗੋਗੀ ਦਾ ਪੇਪਰ ਸੋਲਵ ਕਰਾਂਗੇ ਜਿਹੜਾ ਕਿ ਅਗਸਤ 2014 ਦੇ ਵਿੱਚ ਲਿਆ ਗਿਆ ਸੀਗਾ ਜੀ। ਤੇ ਇਸ ਪੇਪਰ ਦੇ ਵਿੱਚ ਦੋਸਤੋ ਆਪਣੇ 15 ਕੁਐਸਚਨ ਹੋਣਗੇ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੀ ਹੋ 30 ਨੰਬਰ ਦੀ ਆਪਣੀ ਇੰਗਲਿਸ਼ ਆਉਂਦੀ ਹੈ, ਜਿਹਦੇ ਵਿੱਚ 15 ਨੰਬਰ ਦੇ ਆਪਣੇ ਕੁਐਸਚਨ ਨੇ ਜਿਹੜੇ ਉਹ ਕੰਪਰੀਹੈਂਸ਼ਨ ਦੇ ਹੁੰਦੇ ਨੇ, ਤੇ 15 ਨੰਬਰ ਦੇ ਕੁਐਸਚਨ ਨੇ ਜਿਹੜੇ ਇੰਗਲਿਸ਼ ਪੈਡਾਗੋਗੀ ਦੇ ਹੁੰਦੇ ਨੇ ਜੀ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਦੋਸਤੋ ਇਹਨਾਂ ਕੁਐਸਚਨਾਂ ਨੂੰ ਸੋਲਵ ਕਰਨ ਨਾਲ ਕੀ ਹੋਊਗਾ, ਇੱਕ ਤਾਂ ਆਪਾਂ ਨੂੰ ਪੇਪਰ ਦਾ ਪੈਟਰਨ ਪਤਾ ਲੱਗ ਜੂਗਾ, ਤੇ ਕਈ ਵਾਰੀ ਕੁਐਸਚਨ ਇਦਾਂ ਹੁੰਦਾ ਇਹਨਾਂ ਕੁਐਸਚਨਾਂ ਦੇ ਵਿੱਚੋਂ ਹੀ ਘੁਮਾ ਫਿਰਾ ਕੇ ਕੁਐਸਚਨ ਆ ਜਾਂਦੇ ਨੇ ਜਿਨ੍ਹਾਂ ਨੂੰ ਅਸੀਂ ਆਸਾਨੀ ਨਾਲ ਡੀਲ ਕਰ ਸਕਾਂਗੇ ਜੀ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਦੋਸਤੋ ਮੈਂ ਤੁਹਾਨੂੰ ਈਵੀਐਸ ਜਿਹੜਾ ਕਿ 2018 ਦੇ 25 ਫਰਵਰੀ 2018 ਵਿੱਚ ਪੇਪਰ ਹੋਇਆ ਸੀ ਈਵੀਐਸ ਦਾ, ਉਹ ਮੈਂ ਤੁਹਾਨੂੰ ਚੰਗੀ ਤਰ੍ਹਾਂ ਸੋਲਵ ਕਰਵਾ ਚੁੱਕਿਆ ਜੀ। ਤੇ ਅਗਸਤ 2014 ਦੇ ਵਿੱਚ ਜਿਹੜਾ ਈਵੀਐਸ ਦਾ ਪੇਪਰ ਲਿਆ ਗਿਆ ਸੀ ਉਹ ਵੀ ਮੈਂ ਤੁਹਾਨੂੰ ਸੋਲਵ ਕਰਾ ਚੁੱਕਿਆ ਸੀ। ਤੇ ਇਸ ਦੇ ਨਾਲ ਦੋਸਤੋ ਆਪਣਾ ਕੀ ਹੁੰਦਾ, ਇੱਕ ਤਾਂ ਮੈਂ ਦੱਸ ਹੀ ਚੁੱਕਿਆ ਜੀ, ਜਿਵੇਂ ਤੁਹਾਨੂੰ ਆਪਣਾ ਪੈਟਰਨ ਆਪਾਂ ਨੂੰ ਪਤਾ ਲੱਗ ਜਾਂਦਾ, ਤੇ ਇੱਕ ਆਪਣੀ ਜਿਹੜੀ ਰਿਵੀਜ਼ਨ ਹੈ ਉਹ ਵੀ ਇੱਕ ਤਰ੍ਹਾਂ ਦੀ ਹੋ ਜਾਂਦੀ ਹੈ ਜੀ। ਠੀਕ ਹੈ ਜੀ। ਤਾਂ ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਲੈਕਚਰ ਤੋਂ ਜੀ। ਹਾਂਜੀ ਦੋਸਤੋ, ਅੱਜ ਦਾ ਆਪਣਾ ਫਸਟ ਕੁਐਸਚਨ ਹੈ ਜੀ। ਇਨ ਏ ਡਾਈਵਰਸ ਕਲਾਸਰੂਮ learners find it difficult to speak and write good English and often lapse into their mother tongue because ਦੋਸਤੋ ਡਾਈਵਰਸ ਕਲਾਸਰੂਮ ਕੀ ਹੁੰਦਾ, ਜਿਹੜਾ ਕਿ ਇੱਕ ਤਾਂ ਵਰਡ ਹੈ ਜੀ। ਸਭ ਤੋਂ ਪਹਿਲਾਂ ਤਾਂ ਇੱਥੇ ਸਾਨੂੰ ਇਸ ਬਾਰੇ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਜੀ। ਡਾਈਵਰਸ ਕਲਾਸਰੂਮ ਉਹ ਹੁੰਦਾ ਦੋਸਤੋ, ਜਿਵੇਂ ਕਿ ਅਸੀਂ ਜਾਣਦੇ ਹਾਂ ਇੰਡੀਆ ਜਿਹੜੀ ਉੱਥੇ ਕਈ ਤਰ੍ਹਾਂ ਦਾ ਕਲਚਰ ਨੇ, ਜਿੱਥੇ ਕਈ ਤਰ੍ਹਾਂ ਦੇ ਬੱਚੇ ਨੇ ਜਿਹੜੇ ਇੱਕ ਕਲਾਸ ਦੇ ਵਿੱਚ ਪੜ੍ਹਦੇ ਨੇ, ਤੇ ਅਧਿਆਪਕ ਨੂੰ ਵੀ ਇੱਕੋ ਲੈਂਗੁਏਜ ਜਿਹੜੀ ਕਈ ਤਰ੍ਹਾਂ ਦੇ ਬੱਚਿਆਂ ਨੂੰ ਸਿਖਾਉਣੀ ਪੈਂਦੀ ਹੈ ਜੀ। ਜਿਵੇਂ ਅਸੀਂ ਇੱਕ ਐਗਜ਼ਾਮਪਲ ਦੇ ਤੌਰ 'ਤੇ ਕਹਿ ਸਕਦੇ ਹਾਂ, ਜਿਵੇਂ ਕਿ ਅਸੀਂ ਪੰਜਾਬ ਦੇ ਸਕੂਲ ਵਿੱਚ ਕੋਈ ਬੱਚੇ ਪੜ੍ਹਾ ਰਹੇ ਹਾਂ, ਤਾਂ ਉਹ ਬੱਚੇ ਨੇ ਜਿਹੜੇ ਯੂਪੀ ਤੋਂ ਵੀ ਆਉਂਦੇ ਨੇ, ਹਰਿਆਣੇ ਤੋਂ ਵੀ ਆਉਂਦੇ ਨੇ, ਹੋਰ ਵੀ ਕਈ ਸਟੇਟਾਂ ਤੋਂ ਬੱਚੇ ਜਿਹੜੇ ਆਉਂਦੇ ਨੇ ਜੀ, ਉਹ ਕਲਾਸ ਦੇ ਵਿੱਚ ਹੀ ਹੁੰਦੇ ਨੇ, ਤੇ ਇੱਕੋ ਟੀਚਰ ਹੈ ਜਿਹੜਾ ਉਹਨਾਂ ਨੂੰ ਪੜ੍ਹਾ ਰਿਹਾ ਹੁੰਦਾ। ਤੇ ਉਹ ਜਿਹੜੇ ਸਾਰੇ ਤਰ੍ਹਾਂ ਦੇ ਅਲੱਗ-ਅਲੱਗ ਕਲਚਰ ਦੇ ਬੱਚੇ ਬੈਠੇ ਹੁੰਦੇ ਨੇ ਦੋਸਤੋ, ਅਲੱਗ-ਅਲੱਗ ਲੈਂਗੁਏਜ ਨਾਲ ਜਿਹੜੇ ਡੀਲ ਕਰਦੇ ਨੇ, ਉਹ ਸਾਰੇ ਡਾਈਵਰਸ ਕਲਾਸਰੂਮ 'ਚ ਆ ਜਾਂਦੇ ਨੇ। ਠੀਕ ਹੈ ਜੀ। ਤੇ ਉਹਨਾਂ ਬੱਚਿਆਂ ਨੂੰ ਪ੍ਰੋਬਲਮ ਹੁੰਦੀ ਹੈ ਜੀ। ਤੇ ਕਿਉਂ ਪ੍ਰੋਬਲਮ ਹੁੰਦੀ ਹੈ ਅਸੀਂ ਇਸ ਕੁਐਸਚਨ ਦੇ ਵਿੱਚ ਦੱਸਣਾ ਹੈ। ਆਪਸ਼ਨ 1 ਹੈ ਜੀ, ਦੇਰ ਆਰ ਨੋਟ ਟੂ ਲਰਨ ਇੰਗਲਿਸ਼, ਮੀਨਸ ਉਹ ਇੰਗਲਿਸ਼ ਨਹੀਂ ਪੜ੍ਹਦੇ ਜੀ। ਦੇ ਲੈਕ ਆਫ ਇਨਫ ਕੰਪੀਟੈਂਸ ਇਨ ਟਾਰਗੇਟ ਲੈਂਗੁਏਜ ਐਂਡ ਦਾ ਸਟਰਕਚਰ ਆਫ ਦਾ ਟੂ ਲੈਂਗੁਏਜਿਸ ਆਰ ਡਿਫੀਕਲਟ, ਮੀਨਸ ਉਹਨੂੰ ਸਟਰਕਚਰ ਹੈ ਜਿਹੜਾ ਲੈਂਗੁਏਜ ਦਾ ਨਹੀਂ ਪਤਾ, ਤੇ ਦੋ ਲੈਂਗੁਏਜ ਨੂੰ ਪੜ੍ਹਨ 'ਚ ਉਹਨਾਂ ਨੂੰ ਡਿਫੀਕਲਟੀ ਹੁੰਦੀ ਹੈ ਜੀ। ਦੇ ਡੂ ਨਾਟ ਹੈਵ ਦਾ ਅਬਿਲਿਟੀ ਟੂ ਲਰਨ ਇੰਗਲਿਸ਼। ਆਪਸ਼ਨ 4 ਹੈ ਜੀ, ਦੇ ਆਰ ਸਲੋ ਲਰਨ। ਦੋਸਤੋ ਆਪਸ਼ਨ ਨੰਬਰ 3 ਤੇ 4 ਹੈ ਜੀ, ਜਿਹੜਾ ਇਹ ਤਾਂ ਨੈਗੇਟਿਵ ਨੇ, ਅਸੀਂ ਕਦੇ ਇੱਦਾਂ ਦੀ ਆਪਸ਼ਨ ਕਦੇ ਵੀ ਪੇਪਰ ਦੇ ਵਿੱਚ ਚੂਜ਼ ਨਹੀਂ ਕਰਨੀਆਂ ਜਿੰਨਾ ਚਿਰ ਕੁਐਸਚਨ ਦੇ ਵਿੱਚ ਸਾਡੇ ਤੋਂ ਨੋਟ ਨਾ ਹੋਵੇ ਜੀ। ਮੀਨਸ ਦੋ ਆਪਸ਼ਨਾਂ ਤਾਂ ਕੱਢੀਆਂ, ਪਿੱਛੇ ਬਚੀਆਂ ਦੋ ਆਪਸ਼ਨਾਂ ਜੀ। ਠੀਕ ਹੈ ਜੀ। ਇਸ ਦੇ ਵਿੱਚੋਂ ਜਿਹੜਾ ਰਾਈਟ ਆਨਸਰ ਹੋਵੇਗਾ ਆਪਸ਼ਨ ਨੰਬਰ 2 ਹੋਵੇਗਾ ਜੀ, ਕਿਉਂਕਿ ਦੋਸਤੋ ਉਹਨਾਂ ਨੂੰ ਕਮੀ ਹੁੰਦੀ ਹੈ ਜੀ। ਠੀਕ ਹੈ ਜੀ। ਮੀਨਸ ਲੈਕ ਆਫ ਕੰਫੀਡੈਂਸ ਹੁੰਦੀ ਹੈ ਇੰਗਲਿਸ਼ ਬੋਲਣ ਦਾ, ਉਹਨਾਂ ਨੂੰ ਐਡਾ ਚਾਂਸ ਨਹੀਂ ਮਿਲਿਆ ਹੁੰਦਾ, ਜਾਂ ਉਹਨਾਂ ਦਾ ਇਨਵਾਇਰਮੈਂਟ ਹੁੰਦਾ ਜਿਹੜਾ ਉਹ ਇੰਗਲਿਸ਼ ਨਹੀਂ ਹੁੰਦੀ, ਤਾਂ ਕਰਕੇ ਉਹਨਾਂ ਨੂੰ ਇੰਗਲਿਸ਼ ਬੋਲਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜਾਂ ਇੰਗਲਿਸ਼ ਸਿੱਖਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਜੀ। ਠੀਕ ਹੈ ਜੀ। ਇਸ ਲਈ ਜਿਹੜਾ ਸਾਡਾ ਆਨਸਰ ਬਣੇਗਾ ਆਪਸ਼ਨ ਨੰਬਰ 2 ਬਣੇਗਾ ਜੀ। ਨੈਕਸਟ ਕੁਐਸਚਨ ਹੈ ਜੀ, students need to brainstorm ideas, organize them, draft, edit and revise their work is a process related to। ਤਾਂ ਦੋਸਤੋ ਬੱਚਿਆਂ ਨੇ ਸਭ ਤੋਂ ਪਹਿਲਾਂ ਕੋਈ ਆਈਡੀਆ ਬ੍ਰੇਨਸਟੋਰਮ ਕਰਿਆ ਜੀ, ਉਸ ਤੋਂ ਬਾਅਦ ਉਸ ਨੂੰ ਆਰਗੇਨਾਈਜ਼ ਕਰਿਆ, ਫਿਰ ਉਸਦਾ ਇੱਕ ਡਰਾਫਟ ਬਣਾਇਆ, ਡਰਾਫਟ ਬਣਾਉਣ ਤੋਂ ਬਾਅਦ ਉਸਨੂੰ ਐਡਿਟ ਕਰਿਆ, ਐਡਿਟ ਕਰਨ ਤੋਂ ਬਾਅਦ ਜਿਹੜਾ ਉਹਦਾ ਸਾਰਾ ਕੰਮ ਹੋ ਗਿਆ ਉਸਨੂੰ ਉਹਨੇ ਰਿਵਾਈਜ਼ ਕਰਿਆ, ਤਾਂ ਕਿਹੜੇ ਪ੍ਰੋਸੈਸ 'ਚ ਆਉਂਦਾ ਤਾਂ ਇਹ ਰਾਈਟਿੰਗ ਪ੍ਰੋਸੈਸ ਹੋਵੇਗਾ ਜੀ। ਠੀਕ ਹੈ ਜੀ। ਮੀਨਸ ਆਪਸ਼ਨ ਨੰਬਰ 2 ਹੈ ਸਾਡਾ ਜਿਹੜਾ ਬਿਲਕੁਲ ਰਾਈਟ ਆਨਸਰ ਹੋਵੇਗਾ। ਰੀਡਿੰਗ ਦੇ ਵਿੱਚ ਕੀ ਹੁੰਦਾ ਦੋਸਤੋ, ਜਿਹੜਾ ਰੀਡਿੰਗ ਪ੍ਰੋਸੈਸ ਹੁੰਦਾ ਉਹ ਸਾਰਾ ਹੁੰਦਾ ਜੀ। ਲਿਸਨਿੰਗ 'ਚ ਕੀ ਹੁੰਦਾ, ਜੇਕਰ ਬੱਚਾ ਕਿਸੇ ਵੀ ਚੀਜ਼ ਨੂੰ ਸੁਣਦਾ ਤਾਂ ਉਹ ਲਿਸਨਿੰਗ ਦੇ ਵਿੱਚ ਆ ਜਾਏਗਾ। ਸਪੀਕਿੰਗ ਹੁੰਦਾ, ਬੱਚਾ ਕਿਸੇ ਚੀਜ਼ ਨੂੰ ਬੋਲ ਕੇ ਦੱਸਦਾ ਜੀ। ਠੀਕ ਹੈ ਜੀ। ਨੈਕਸਟ ਹੈ ਦੋਸਤੋ, ਵਰਡਸ ਲਾਈਕ ਬ੍ਰੇਕ, ਪੀਸ, ਪੀਸ ਆਰ ਐਗਜ਼ਾਮਪਲਸ। ਤਾਂ ਦੋਸਤੋ ਇਸ ਕੁਐਸਚਨ 'ਤੇ ਮੈਂ ਥੋੜਾ ਟਾਈਮ ਲੈਣਾ ਚਾਹੂੰਗਾ, ਕਿਉਂਕਿ ਇਹ ਜਿਹੜੀਆਂ ਚਾਰੋਂ ਆਪਸ਼ਨਾਂ ਨੇ ਬੜੀਆਂ ਇੰਪੋਰਟੈਂਟ ਨੇ, ਤੇ ਹਰ ਸਾਲ ਇਹਦੇ ਵਿੱਚੋਂ ਕੁਐਸਚਨ ਜ਼ਰੂਰ ਆਉਂਦਾ ਜੀ ਇੱਕ ਨਾ ਇੱਕ। ਸਭ ਤੋਂ ਪਹਿਲਾਂ ਦੋਸਤੋ ਹੋਮੋਨੀਅਮਸ। ਹੋਮੋਨੀਅਮਸ ਦੋਸਤੋ ਉਹ ਵਰਡ ਹੁੰਦੇ ਨੇ ਜਿਵੇਂ ਕਿ ਬੋਲੇ ਵੀ ਜਿਹੜੇ ਸੇਮ ਜਾਣ, ਤੇ ਜਿਨ੍ਹਾਂ ਦੇ ਸਪੈਲਿੰਗ ਵੀ ਸੇਮ ਹੁੰਦੇ ਨੇ, ਬਟ ਉਹਦੇ ਜਿਹੜੇ ਮੀਨਿੰਗ ਨੇ ਉਹ ਡਿਫਰੈਂਟ ਹੁੰਦੇ ਨੇ। ਲਾਈਕ ਐਗਜ਼ਾਮਪਲ ਜੀ, ਇੱਕ ਆਪਾਂ ਜਿਵੇਂ BANK ਬੈਂਕ ਹੁੰਦਾ ਜੀ। ਬੈਂਕ ਦੋਸਤੋ ਉਹ ਵੀ ਹੁੰਦਾ ਜਿਹਦੇ ਵਿੱਚ ਅਸੀਂ ਪੈਸੇ ਜਮ੍ਹਾਂ ਕਰਵਾਉਂਦੇ ਹਾਂ ਜੀ। ਠੀਕ ਹੈ ਜੀ। ਤੇ ਦੂਜਾ ਇੱਕ ਬੈਂਕ ਹੁੰਦਾ ਦੋਸਤੋ ਨਦੀ ਦਾ ਕਿਨਾਰਾ ਵੀ ਬੋਲਦੇ, ਜਿਹਨੂੰ ਅਸੀਂ ਉਹਦੇ ਵੀ ਸਪੈਲਿੰਗ ਜਿਹੜੇ BANK ਹੁੰਦੇ ਨੇ, ਪਰੰਤੂ ਇਹ ਬੋਲੇ ਵੀ ਸੇਮ ਜਾਂਦੇ ਨੇ ਤੇ ਲਿਖੇ ਵੀ ਸੇਮ ਜਾਂਦੇ ਨੇ, ਪਰੰਤੂ ਇਹਦੇ ਜਿਹੜੇ ਸੈਂਟੈਂਸ ਦੇ ਮੀਨਿੰਗ ਹੁੰਦੇ ਨੇ ਉਹ ਅਲੱਗ ਹੁੰਦੇ ਨੇ। ਠੀਕ ਹੈ ਜੀ। ਤਾਂ ਇਹ ਹੋਮੋਨੀਅਮਸ ਹੁੰਦੇ ਨੇ ਜੀ। ਉਸ ਤੋਂ ਬਾਅਦ ਦੋਸਤੋ ਹੋਮੋਗ੍ਰਾਫ। ਹੋਮੋਗ੍ਰਾਫ ਦੋਸਤੋ ਉਹ ਵਰਡ ਹੁੰਦੇ ਨੇ ਜੀ ਜਿਹੜੇ ਲਿਖੇ ਤਾਂ ਸੇਮ ਜਾਂਦੇ ਨੇ, ਪਰੰਤੂ ਇਹਦੇ ਮੀਨਿੰਗ ਆ ਜਿਹੜੇ ਅਲੱਗ ਹੁੰਦੇ ਨੇ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਦੋਸਤੋ ਹੋਮੋਫੋਨਸ। ਹੋਮੋਫੋਨਸ ਦੋਸਤੋ ਉਹ ਵਰਡ ਹੁੰਦੇ ਨੇ ਜਿਹੜੇ ਕਿ ਲਿਖੇ ਲੱਗ ਜਾਂਦੇ ਨੇ, ਪਰੰਤੂ ਇਹਦੀ ਜਿਹੜੀ ਸਾਊਂਡ ਹੁੰਦੀ ਹੈ ਉਹ ਬਿਲਕੁਲ ਮਿਲਦੀ ਜੁਲਦੀ ਹੁੰਦੀ ਹੈ। ਲਾਈਕ ਐਗਜ਼ਾਮਪਲ ਜਿਵੇਂ ਆਪਾਂ ਕਹਿ ਸਕਦੇ ਹਾਂ ਜੀ, ਬਾਏ ਹੁੰਦਾ ਜੀ, ਜਿਵੇਂ BUY ਬਾਏ ਖਰੀਦਣਾ ਹੁੰਦਾ, ਤੇ BYE ਬਾਏ ਹੁੰਦਾ ਜਿਹੜਾ ਉਹ ਕਿਸੇ ਨੂੰ ਬਾਏ ਕਰਨਾ ਹੁੰਦਾ। ਇਹਦੇ ਦੋਸਤੋ ਜਿਹੜੇ ਸਪੈਲਿੰਗ ਨੇ ਉਹ ਬਿਲਕੁਲ ਅਲੱਗ ਨੇ, ਪਰੰਤੂ ਇਹਦੀ ਜਿਹੜੀ ਸਾਊਂਡ ਹੈ ਉਹ ਬਿਲਕੁਲ ਨਾਲ ਮਿਲਦੀ ਜੁਲਦੀ ਹੈ ਜੀ। ਠੀਕ ਹੈ। ਇੱਕ ਹੋਰ ਐਗਜ਼ਾਮਪਲ ਆਪਾਂ ਜਿਵੇਂ ਕਹਿ ਸਕਦੇ ਹਾਂ, ਕੈਪੀਟਲ ਹੁੰਦਾ ਦੋਸਤੋ, ਇੱਕ ਤਾਂ ਕੈਪੀਟਲ ਹੁੰਦੀ ਹੈ ਜੀ ਆਪਣੀ ਰਾਜਧਾਨੀ, ਤੇ ਦੂਜਾ ਹੁੰਦਾ ਕੈਪੀਟਲ ਪਨਿਸ਼ਮੈਂਟ, ਜਿਹਨੂੰ ਆਪਾਂ ਫਾਂਸੀ ਦੀ ਸਜ਼ਾ ਜਾਂ ਮੌਤ ਦੀ ਸਜ਼ਾ ਵੀ ਕਹਿ ਦਿੰਦੇ ਹਾਂ ਜੀ। ਠੀਕ ਹੈ ਜੀ। ਤੇ ਐਕਰੋਨੀਅਮਸ ਦੋਸਤੋ ਉਹ ਵਰਡ ਹੁੰਦੇ ਨੇ ਜਿਵੇਂ ਕਿ ਅਸੀਂ ਸ਼ਾਰਟ ਫਾਰਮ ਵੀ ਕਹਿ ਸਕਦੇ ਹਾਂ, ਜਿਵੇਂ ਕਿ ਏਡਜ਼ ਹੋ ਗਿਆ ਜੀ। ਏਡਜ਼ ਦੀ ਜਿਹੜੀ ਫੁੱਲ ਫਾਰਮ ਹੈ ਉਹ ਐਕਵਾਇਰਡ ਇਮਿਊਨੋ ਡੈਫੀਸ਼ੀਐਂਸੀ ਸਿੰਡਰੋਮ ਹੈ, ਤੇ ਇਸ ਨੂੰ ਅਸੀਂ ਸ਼ਾਰਟ ਦੇ ਵਿੱਚ ਏਡਜ਼ ਬੋਲ ਦਿੰਦੇ ਹਾਂ ਜੀ। ਤੇ HIV ਹੁੰਦਾ ਜੀ, ਜਿਵੇਂ ਹਿਊਮਨੋ ਐਫੀਸ਼ੀਐਂਸੀ ਵਾਇਰਸ, ਇਸ ਨੂੰ ਦੋਸਤੋ ਅਸੀਂ HIV ਬੋਲ ਦਿੰਦੇ ਹਾਂ। STD ਹੁੰਦਾ ਦੋਸਤੋ ਸਬਸਕ੍ਰਾਈਬਰ ਟਰੰਕ ਡਾਇਲਿੰਗ ਹੁੰਦਾ, ਜਿਸ ਨੂੰ ਅਸੀਂ ਸ਼ਾਰਟ ਦੇ ਵਿੱਚ STD ਬੋਲ ਦਿੰਦੇ ਹਾਂ। ਤੇ
ਜਿਵੇਂ ਕੰਪਿਊਟਰ 'ਚ ਹੁੰਦਾ ਦੋਸਤੋ HTML ਹਾਈਪਰ ਟੈਕਸਟ ਮਾਰਕਅਪ ਲੈਂਗੁਏਜ ਜਿਹਦੀ ਫੁੱਲ ਫਾਰਮ ਹੁੰਦੀ ਆ, ਇਹਨਾਂ ਸਾਰਿਆਂ ਨੂੰ ਸ਼ਾਰਟ ਫਾਰਮ ਦੇ ਵਿੱਚ ਦੋਸਤੋ ਐਕਰੋਨੀਅਮਸ ਬੋਲਿਆ ਜਾਂਦਾ ਜੀ। ਠੀਕ ਹੈ ਜੀ। ਆਈ ਹੋਪ ਦੋਸਤੋ ਇਹਨਾਂ ਚਾਰੇ ਆਪਸ਼ਨਾਂ ਜਿਹੜੀਆਂ ਤੁਹਾਨੂੰ ਬਿਲਕੁਲ ਚੰਗੀ ਤਰ੍ਹਾਂ ਸਮਝ ਆ ਗਈਆਂ ਹੋਣਗੀਆਂ, ਤੇ ਉਸ ਤੋਂ ਬਾਅਦ ਤੁਸੀਂ ਇਸ ਕੁਐਸਚਨ ਦਾ ਆਨਸਰ ਆਪਣੇ ਆਪ ਵੀ ਡੀਲ ਕਰ ਸਕਦੇ ਹੋ। 7 ਕੁਐਸਚਨ 'ਚ ਪੁੱਛਿਆ ਗਿਆ ਸੀਗਾ ਜੀ ਵਰਡ ਲਾਈਕ ਬ੍ਰੇਕ ਪੀਸ ਆਰ ਐਗਜ਼ਾਮਪਲਸ ਆਫ ਦਾ, ਕਾਹਦੀਆਂ ਐਗਜ਼ਾਮਪਲਸ ਨੇ ਇਹ, ਹੋਮੋਫੋਨਸ ਦੀਆਂ ਐਗਜ਼ਾਮਪਲ ਨੇ। ਠੀਕ ਹੈ ਜੀ। ਮੀਨਸ ਆਪਸ਼ਨ ਨੰਬਰ 3 ਹੈ ਜਿਹੜਾ ਸਾਡਾ ਬਿਲਕੁਲ ਰਾਈਟ ਆਨਸਰ ਬਣੇਗਾ ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬ੍ਰੇਕ ਆ ਦੋਸਤੋ, ਇਹਦੇ ਸਪੈਲਿੰਗ ਨੇ ਜਿਹੜੇ ਉਹ ਬਿਲਕੁਲ ਦੋਨਾਂ ਦੇ ਅਲੱਗ ਨੇ, ਪਰੰਤੂ ਪ੍ਰੋਨਾਂਸੀਏਸ਼ਨ ਆ ਜਿਹੜੀ ਇਹਦੀ ਸਾਊਂਡ ਆ ਬਿਲਕੁਲ ਇੱਕੋ ਤਰ੍ਹਾਂ ਦੀ ਬੋਲੀ ਜਾਂਦੀ ਹੈ ਜੀ। ਪੀਸ ਹੈ ਤੇ ਇੱਧਰ ਪੀਸ ਹੁੰਦਾ ਟੁਕੜਾ, ਤੇ ਪੀਸ ਇੱਕ ਸ਼ਾਂਤੀ ਹੁੰਦੀ ਹੈ ਜੀ। ਇਹਦੀ ਜਿਹੜੀ ਪ੍ਰੋਨਾਂਸੀਏਸ਼ਨ ਹੈ ਉਹ ਬਿਲਕੁਲ ਹੀ ਸੇਮ ਹੈ, ਪਰੰਤੂ ਸਪੈਲਿੰਗ ਨੇ ਜਿਹੜੇ ਬਿਲਕੁਲ ਅਲੱਗ ਨੇ ਜੀ। ਠੀਕ ਹੈ ਜੀ। ਤਾਂ ਇਸ ਕੁਐਸਚਨ ਦਾ ਜਿਹੜਾ ਰਾਈਟ ਆਨਸਰ ਆਪਸ਼ਨ ਨੰਬਰ 3 ਹੈ ਜੀ। ਨੈਕਸਟ ਕੁਐਸਚਨ ਹੈ ਜੀ ਆਪਣਾ, ਵਿਚ ਆਫ ਦਾ ਫੋਲੋਇੰਗ ਸਟੇਟਮੈਂਟ ਇਜ਼ ਟਰੂ ਅਬਾਊਟ ਗ੍ਰਾਮਰ ਟ੍ਰਾਂਸਲੇਸ਼ਨ ਮੈਥਡ। ਗ੍ਰਾਮਰ ਟ੍ਰਾਂਸਲੇਸ਼ਨ ਮੈਥਡ ਦੋਸਤੋ ਜਿਹੜਾ ਕਿ ਕਾਰਲਸ ਪਲੋਟਸ ਦੁਆਰਾ ਦਿੱਤਾ ਗਿਆ ਸੀਗਾ। ਠੀਕ ਹੈ ਜੀ। ਇਹ ਵੀ ਇੱਕ ਕੁਐਸਚਨ ਬਣਦਾ ਕਿ ਗ੍ਰਾਮਰ ਟ੍ਰਾਂਸਲੇਸ਼ਨ ਮੈਥਡ ਕਿਹਦੇ ਦੁਆਰਾ ਦਿੱਤਾ ਗਿਆ, ਤਾਂ ਇਹ ਕਾਰਲਸ ਪਲੋਟਸ ਦੁਆਰਾ ਦਿੱਤਾ ਗਿਆ ਜੀ। ਠੀਕ ਹੈ ਜੀ। ਤਾਂ ਦੋਸਤੋ ਅਸੀਂ ਇਹ ਦੱਸਣਾ ਕਿ ਇਹਨਾਂ ਆਪਸ਼ਨਾਂ ਦੇ ਵਿੱਚੋਂ ਕਿਹੜੀਆਂ ਆਪਸ਼ਨਾਂ ਸਹੀ ਨੇ ਤੇ ਕਿਹੜੀਆਂ ਗਲਤ ਨੇ ਜੀ। ਪਹਿਲੀ ਆਪਸ਼ਨ ਹੈ ਜੀ ਦਾ ਟੀਚਰ ਮਸਟ ਨੋ ਬੋਥ ਦਾ ਲੈਂਗੁਏਜ ਜੀ। ਦੂਜੀ ਆਪਸ਼ਨ ਹੈ ਜੀ ਦਾ ਸਪੋਕਨ ਐਸਪੈਕਟ ਆਫ ਦਾ ਲੈਂਗੁਏਜ ਇਜ਼ ਨਾਟ ਸਟ੍ਰੈਸਡ। ਥਰਡ ਹੈ ਜੀ ਗ੍ਰਾਮਰ ਰੂਲਸ ਆਰ ਟੂ ਮੈਮੋਰਾਈਜ਼। ਫੋਰਥ ਹੈ ਜੀ ਐਕਸਰਸਾਈਜ਼ ਆਰ ਮੋਸਟਲੀ ਸੈਂਟੈਂਸ ਬੇਸਡ। ਤਾਂ ਦੋਸਤੋ ਪਹਿਲੀ ਆਪਸ਼ਨ ਦੇ ਵਿੱਚ ਕਿਹਾ ਗਿਆ ਕਿ ਟੀਚਰ ਨੂੰ ਦੋਨੇ ਲੈਂਗੁਏਜ ਆਉਣੀ ਚਾਹੀਦੇ ਨੇ, ਬਿਲਕੁਲ ਸਹੀ ਗੱਲ ਹੈ ਜੀ। ਦੂਜਾ ਦਾ ਸਪੋਕਨ ਐਸਪੈਕਟ ਆਫ ਲੈਂਗੁਏਜ ਇਜ਼ ਨਾਟ ਸਟ੍ਰੈਸਡ। ਤਾਂ ਦੋਸਤੋ ਜਿਹੜੀ ਗ੍ਰਾਮਰ ਟ੍ਰਾਂਸਲੇਸ਼ਨ ਮੈਥਡ ਹੈ ਇਹਦੇ ਵਿੱਚ ਸਟ੍ਰੈਸ ਨਹੀਂ ਦਈ ਜਾਂਦੀ, ਸਿਰਫ ਸਪੋਕਨ ਤੇ ਜੀ। ਤੀਜਾ ਗ੍ਰਾਮਰ ਰੂਲਸ ਆਰ ਟੂ ਮੈਮੋਰਾਈਜ਼। ਦੋਸਤੋ ਮੈਮੋਰਾਈਜ਼ ਵਰਡ ਹੈ ਜਿਹੜਾ ਪਹਿਲੀ ਗੱਲ ਤਾਂ ਜੀ ਇਹ ਨੈਗੇਟਿਵ ਵਰਡ ਹੈ ਜੀ। ਅਸੀਂ ਕਈ ਥਾਵਾਂ ਤੇ ਮੈਮੋਰਾਈਜ਼ ਵਰਡ ਜਿੱਥੇ ਆਉਂਦਾ ਆਪਸ਼ਨ ਕੱਢ ਸਕਦੇ ਹਾਂ, ਪਰੰਤੂ ਗ੍ਰਾਮਰ ਟ੍ਰਾਂਸਲੇਸ਼ਨ ਮੈਥਡ ਦੇ ਵਿੱਚ ਕੀ ਹੁੰਦਾ, ਸਾਨੂੰ ਰੂਲਸ ਵਗੈਰਾ ਨੇ ਜਿਹੜੇ ਉਹ ਮੈਮੋਰਾਈਜ਼ ਕਰਾਏ ਜਾਂਦੇ ਨੇ, ਯਾਦ ਕਰਵਾਏ ਜਾਂਦੇ ਨੇ ਜੀ। ਐਕਸਰਸਾਈਜ਼ ਆਰ ਮੋਸਟਲੀ ਸੈਂਟੈਂਸ ਬੇਸਡ। ਜਿਹੜੀਆਂ ਐਕਸਰਸਾਈਜ਼ਾਂ ਹੁੰਦੀਆਂ ਨੇ ਉਹ ਜ਼ਿਆਦਾਤਰ ਸੈਂਟੈਂਸ ਬੇਸਡ ਹੀ ਹੁੰਦੀਆਂ ਨੇ। ਮੀਨਸ ਦੋਸਤੋ ਇਹ ਜਿਹੜੀਆਂ ਸਾਰੀਆਂ ਆਪਸ਼ਨ ਬਿਲਕੁਲ ਸਹੀ ਨੇ ਜੀ। ਠੀਕ ਹੈ ਜੀ। ਮੀਨਸ ਜਿਹੜਾ ਸਾਡਾ ਰਾਈਟ ਆਨਸਰ ਬਣੇਗਾ ਆਪਸ਼ਨ ਨੰਬਰ 4 ਬਣੇਗਾ ਜੀ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਦੋਸਤੋ ਆਪਣਾ, ਫਿਗਰੈਂਸ ਫਲੈਸ਼ ਕਾਰਡਸ ਐਂਡ ਫਲਿੱਪ ਚਾਰਟਸ ਆਰ ਐਗਜ਼ਾਮਪਲਸ ਆਫ। ਤਾਂ ਦੋਸਤੋ ਫਿਗਰੈਂਸ ਹੁੰਦੀਆਂ ਨੇ ਪਹਿਲੀ ਗੱਲ ਤਾਂ ਜਿਹੜੀਆਂ ਛੋਟੀਆਂ ਮੂਰਤੀਆਂ ਜਿਹੀਆਂ ਹੁੰਦੀਆਂ ਨੇ ਜਿਹੜੇ ਕਿ ਅਸੀਂ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ ਜਿਨ੍ਹਾਂ ਨਾਲ ਕਲਾਸ ਵਿੱਚ ਲਿਜਾ ਕੇ ਉਹਨਾਂ ਨੂੰ। ਤੇ ਫਲੈਸ਼ ਕਾਰਡ ਤਾਂ ਅਸੀਂ ਵਰਤੀ ਹੋਏ ਜਦੋਂ ਅਸੀਂ ਬੀਐਡ ਜਾਂ ਈਟੀਡੀ ਕੀਤੀ ਸਾਡੀ ਟ੍ਰੇਨਿੰਗ ਲੱਗਦੀ ਹੁੰਦੀ ਸਕੂਲਾਂ ਦੇ ਵਿੱਚ, ਉਦੋਂ ਅਸੀਂ ਫਲੈਸ਼ ਕਾਰਡ ਦੀ ਵਰਤੋਂ ਕੀਤੀ ਹੈ ਜੀ। ਫਲਿੱਪ ਚਾਰਟ ਵੀ ਇੱਦਾਂ ਦੇ ਹੁੰਦੇ ਨੇ ਫਲੈਸ਼ ਕਾਰਡ ਵਰਗੇ ਜੀ। ਤੇ ਕਾਹਦੀਆਂ ਐਗਜ਼ਾਮਪਲਾਂ ਨੇ ਦੋਸਤੋ, ਇਹ ਵਿਜ਼ੂਅਲ ਏਡ ਨੇ ਜੀ। ਠੀਕ ਹੈ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ, ਅਸੀਂ ਜਦੋਂ ਸਾਡੀ ਟੀਚਿੰਗ ਪ੍ਰੈਕਟਿਸ ਲੱਗਦੀ ਸੀ ਅਸੀਂ ਇਹਨਾਂ ਦੀ ਵਰਤੋਂ ਕਰਦੇ ਸੀ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਜੀ ਆਪਣਾ, ਲੈਂਗੁਏਜ ਐਕੁਜੀਸ਼ਨ ਡਿਵਾਈਸ। ਤਾਂ ਦੋਸਤੋ ਲੈਡ ਦੀ ਗੱਲ ਹੋ ਰਹੀ ਹੈ ਜੀ ਇੱਥੇ। ਲੈਡ ਦੋਸਤੋ ਇਸ ਦੀ ਫੁੱਲ ਫਾਰਮ ਵੀ ਪੁੱਛੀ ਜਾਂਦੀ ਹੈ ਕਿ LAD ਦੀ ਫੁੱਲ ਫਾਰਮ ਕੀ ਹੈ, ਤਾਂ ਇਸ ਦਾ ਜਿਹੜਾ ਪੂਰਨ ਰੂਪ ਹੈ ਲੈਂਗੁਏਜ ਐਕੁਜੀਸ਼ਨ ਡਿਵਾਈਸ ਹੈ। ਨੋਮ ਚੋਮਸਕੀ ਦੁਆਰਾ ਦਿੱਤਾ ਗਿਆ ਸੀਗਾ ਜੀ। ਠੀਕ ਹੈ ਜੀ। ਤੇ ਨੋਮ ਚੋਮਸਕੀ ਦਾ ਦੋਸਤੋ 3 ਵਰਡ ਨੇ ਜਿਹੜੇ ਅਸੀਂ ਜ਼ਰੂਰ ਯਾਦ ਰੱਖਣੇ। ਇੱਕ ਤਾਂ LAD ਜਿਹੜਾ ਕਿ ਇਸ ਕੁਐਸਚਨ ਦੇ ਵਿੱਚ ਪੁੱਛਿਆ ਗਿਆ। ਦੂਜਾ UG ਹੁੰਦਾ ਜਿਹਨੂੰ ਅਸੀਂ ਯੂਨੀਵਰਸਲ ਗ੍ਰਾਮਰ ਬੋਲਦੇ ਹਾਂ। ਯੂਨੀਵਰਸਲ ਗ੍ਰਾਮਰ 'ਚ ਕੀ ਹੁੰਦਾ ਦੋਸਤੋ, ਨੋਮ ਚੋਮਸਕੀ ਨੇ ਦੱਸਿਆ ਸੀਗਾ ਜੀ ਕਿ ਬਹੁਤ ਸਾਰੇ ਅਜਿਹੇ ਰੂਲ ਨੇ ਜਿਹੜਾ ਕਿ ਬੱਚਾ ਆਪਣੇ ਆਪ ਸਿੱਖ ਜਾਂਦਾ। ਜੇ ਉਸਦੀ ਡੇਲੀ ਰੂਟੀਨ ਦੇ ਵਿੱਚ ਆਉਂਦੇ ਨੇ ਤਾਂ ਬੱਚਾ ਖੁਦ ਬ ਖੁਦ ਸਿੱਖ ਜਾਂਦਾ। ਤੇ ਜਨਰੇਟਿਵ ਗ੍ਰਾਮਰ GG ਜਿਹਨੂੰ ਅਸੀਂ ਬੋਲਦੇ ਹਾਂ, ਇਸ ਦੇ ਵਿੱਚ ਕੀ ਸੀਗਾ ਕਿ ਬੱਚੇ ਨੂੰ ਕੁਝ ਰੂਲ ਸਿਖਾਏ ਜਾਂਦੇ ਨੇ। ਇਸ ਕੁਐਸਚਨ ਦੇ ਵਿੱਚ ਸਭ ਤੋਂ ਗੱਲ ਕੀਤੀ ਗਈ ਹੈ ਜੀ ਲੈਂਗੁਏਜ ਐਕੁਜੀਸ਼ਨ ਡਿਵਾਈਸ ਦੀ। ਤਾਂ ਲੈਂਗੁਏਜ ਐਕੁਜੀਸ਼ਨ ਡਿਵਾਈਸ ਦੋਸਤੋ ਚੋਮਸਕੀ ਨੇ ਦੱਸਿਆ ਸੀਗਾ ਜੀ ਕਿ ਵਿਅਕਤੀ ਦੇ ਵਿੱਚ ਜਾਂ ਕੋਈ ਵੀ ਬੱਚਾ ਉਹਦੇ ਵਿੱਚ ਜਿਹੜੀ ਲੈਂਗੁਏਜ ਐਕਵਾਇਰ ਕਰਨ ਦੀ ਡਿਵਾਈਸ ਹੁੰਦੀ ਆ, ਲੈਡ ਹੁੰਦੀ ਹੈ ਜੀ, ਉਹ ਅੰਦਰੂਨੀ ਹੁੰਦੀ ਹੈ ਜੀ। ਠੀਕ ਹੈ ਜੀ। ਤੇ ਇਹ ਨੇਟਿਵਿਸਟ ਥਿਊਰੀ ਦੇ ਨਾਲ ਸੰਬੰਧ ਰੱਖਦੀ ਹੈ ਜੀ। ਠੀਕ ਹੈ ਜੀ। ਤੇ ਇਸ ਲਈ ਸਾਡਾ ਜਿਹੜਾ ਆਨਸਰ ਬਣੇਗਾ ਆਪਸ਼ਨ ਨੰਬਰ 3 ਬਣੇਗਾ ਜੀ, ਇਜ਼ ਏ ਕੰਪੋਨੈਂਟ ਆਫ ਨੇਟਿਵਿਸਟ ਥਿਊਰੀ ਆਫ ਲੈਂਗੁਏਜ। ਮੀਨਸ ਇਹ ਥਿਊਰੀ ਇਹ ਕਹਿੰਦੀ ਹੈ ਕਿ ਹਰੇਕ ਬੰਦੇ ਦੇ ਵਿੱਚ, ਹਰੇਕ ਬੱਚੇ ਦੇ ਵਿੱਚ ਇੱਕ ਲੈਂਗੁਏਜ ਐਕੁਜੀਸ਼ਨ ਡਿਵਾਈਸ ਹੈ ਜਿਹੜੀ ਉਸਨੂੰ ਲੈਂਗੁਏਜ ਐਕਵਾਇਰ ਕਰਨ ਦੇ ਵਿੱਚ, ਲੈਂਗੁਏਜ ਸਿੱਖਣ ਦੇ ਵਿੱਚ ਮਦਦ ਕਰਦੀ ਹੈ ਜੀ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਜੀ ਆਪਣਾ, an approach to language teaching which seeks to focus on language in aids entirely rather than breaking it down into separate components such as reading, listening, writing, grammar, etc. is known as। ਤਾਂ ਦੋਸਤੋ ਬੱਚੇ ਨੂੰ ਰੀਡਿੰਗ, ਲਿਸਨਿੰਗ, ਰਾਈਟਿੰਗ ਤੇ ਗ੍ਰਾਮਰ ਵਗੈਰਾ ਸਿਖਾਉਣ ਨਾਲ ਉਸ ਨੂੰ entirely ਏਡਸ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਤਾਂ ਉਹ ਕਿਹੜੇ ਮੈਥਡ ਦੇ ਵਿੱਚ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ ਜੀ, ਤਾਂ ਹੋਲਿਸਟਿਕ ਮੈਨਰ ਹੁੰਦਾ ਦੋਸਤੋ। ਹੋਲਿਸਟਿਕ ਮੈਨਰ ਦੇ ਵਿੱਚ ਕੀ ਹੁੰਦਾ, ਬੱਚੇ ਨੂੰ ਜਿਹੜੀ ਵੀ ਚੀਜ਼ ਦੀ ਪ੍ਰੋਬਲਮ ਹੁੰਦੀ ਹੈ ਉਸ ਦੀ ਪ੍ਰੋਬਲਮ ਫਾਈਂਡ ਕਰਕੇ ਉਸ ਨੂੰ ਹੋਲਿਸਟਿਕ ਮੈਨਰ ਦੇ ਵਿੱਚ ਉਸ ਨੂੰ ਸਿਖਾਇਆ ਜਾਂਦਾ ਜੀ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਜੀ ਆਪਣਾ, which when speaking people generally raise and lower the pitch of their voice forming pitch patterns, this known as। ਤਾਂ ਦੋਸਤੋ ਜਦੋਂ ਵੀ ਮੈਂ ਬੋਲ ਰਿਹਾ ਜਾਂ ਕੋਈ ਵੀ ਬੋਲਦਾ ਹੁੰਦਾ ਉਸ ਦੀ ਆਵਾਜ਼ ਕਦੇ ਨੀਚੇ ਹੁੰਦੀ ਹੈ, ਕਦੇ ਉਸ ਦੀ ਆਵਾਜ਼ ਹਲਕੀ ਹੋ ਜਾਂਦੀ ਹੈ, ਕਦੇ ਉਸ ਦੀ ਆਵਾਜ਼ ਜ਼ਿਆਦਾ ਤੇਜ਼ ਹੋ ਜਾਂਦੀ ਹੈ, ਤਾਂ ਕੀ ਹੁੰਦਾ, ਤਾਂ ਉਹ ਇੰਟੋਨੇਸ਼ਨ ਹੁੰਦਾ ਜੀ। ਠੀਕ ਹੈ ਜੀ। ਮੀਨਸ ਆਪਸ਼ਨ ਨੰਬਰ 2 ਹੈ ਜਿਹੜਾ ਸਾਡਾ ਬਿਲਕੁਲ ਰਾਈਟ ਆਨਸਰ ਹੋਵੇਗਾ। ਇਸ ਤੋਂ ਇਲਾਵਾ ਦੋਸਤੋ ਵੋਇਸ ਹੁੰਦੀ ਹੈ। ਵੋਇਸ ਤਾਂ ਸਾਡੀ ਜਿਵੇਂ ਜਾਣਦੇ ਇਹ ਆਵਾਜ਼ ਹੁੰਦੀ ਹੈ ਜੀ। ਤੇ ਟੋਨ ਹੁੰਦੀ ਹੈ ਦੋਸਤੋ ਆਵਾਜ਼ ਦੀ ਕੁਆਲਿਟੀ, ਕਿੰਨੀ ਆਵਾਜ਼ ਵਧੀਆ ਜਾਂ ਕਿੰਨੀ ਆਵਾਜ਼ ਕਿਸ ਦੀ ਬਰੀਕ ਹੈ ਜਾਂ ਮੋਟੀ ਹੈ, ਆਵਾਜ਼ ਦੀ ਕੁਆਲਿਟੀ ਕਿੰਨੀ ਹੈ, ਉਹ ਟੋਨ ਅਖਵਾਉਂਦੀ ਹੈ ਜੀ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਜੀ ਆਪਣਾ, ਕੋਗਨੇਟਸ ਆਰ ਯੂਜ਼ਡ ਇਨ ਟੀਚਿੰਗ ਆਫ। ਤਾਂ ਦੋਸਤੋ ਜਿਹੜੇ ਕੋਗਨੇਟ ਹੁੰਦੇ ਨੇ ਨਾਲ ਕੀ ਹੁੰਦਾ, ਬੱਚਿਆਂ ਨੂੰ ਵੋਕੈਬਲਰੀ ਬਹੁਤ ਜ਼ਿਆਦਾ ਸਿਖਾਈ ਜਾਂਦੀ ਹੈ ਜੀ। ਬੱਚਿਆਂ ਨੂੰ ਜਿਹੜਾ ਵਰਡ ਮੀਨਿੰਗ ਸਿਖਾਏ ਜਾਂਦੇ ਨੇ। ਠੀਕ ਹੈ ਜੀ। ਤਾਂ ਇਸ ਕੁਐਸਚਨ ਦਾ ਜਿਹੜਾ ਰਾਈਟ ਆਨਸਰ ਬਣੇਗਾ ਆਪਸ਼ਨ ਨੰਬਰ 3 ਬਣੇਗਾ ਜੀ। ਨੈਕਸਟ ਕੁਐਸਚਨ ਹੈ ਜੀ ਆਪਣਾ, ਰੋਲ ਪਲੇ, ਗਰੁੱਪ ਡਿਸਕਸ਼ਨ, ਪ੍ਰੈਜੈਂਟੇਸ਼ਨ ਐਂਡ ਮੌਕ ਇੰਟਰਵਿਊਜ਼ ਆਰ ਐਗਜ਼ਾਮਪਲਸ ਆਫ ਐਕਟੀਵਿਟੀਜ਼ that help
टू गेज द, तो दोस्तों गेज होंदा नापना जी, जिहड़ा हेल्प तो बाद गेज वर्ड लिखिਆ होਇਆ ਇਹਦਾ मीनिंग होंदा जी नापना जी। ठीक है, ਤਾਂ ਜਿਹੜੇ ਰੋਲ ਪਲੇ ਦੇ ਵਿੱਚ ਕਰਾਉਂਦੇ ਅਸੀਂ ਗਰੁੱਪ ਡਿਸਕਸ਼ਨ ਵਗੈਰਾ ਕਰਾਉਂਦੇ ਜੀ, ਪ੍ਰੈਜੈਂਟੇਸ਼ਨ ਹੁੰਦੇ ਨੇ, ਮੌਕ ਇੰਟਰਵਿਊ ਹੁੰਦੇ ਨੇ, ਇਹ ਬੱਚਿਆਂ ਦੀ ਕੀ ਚੀਜ਼ ਨਾਪਦੇ ਨੇ ਜੀ। ਤਾਂ ਦੋਸਤੋ ਇਸ ਕੁਐਸਚਨ ਦੇ ਵਿੱਚ ਦੱਸਣ ਦਾ ਕੋਈ ਐਡੀ ਲੋੜ ਹੀ ਹੈ ਨਹੀਂ, ਕਿਉਂਕਿ ਜਦੋਂ ਬੱਚਿਆਂ ਤੋਂ ਅਸੀਂ ਰੋਲ ਪਲੇ ਵਗੈਰਾ ਕਰਾ ਰਹੇ ਹਾਂ ਜੀ, ਗਰੁੱਪ ਡਿਸਕਸ਼ਨ ਕਰਾ ਰਹੇ ਹਾਂ, ਤੇ ਮੀਨਸ ਬੱਚਿਆਂ ਨੂੰ ਅਸੀਂ ਬੋਲਣਾ ਜਾਂ ਉਸ ਨੂੰ ਸਮਝਣਾ ਸਿਖਾ ਰਹੇ ਹਾਂ ਜੀ। ਠੀਕ ਹੈ ਜੀ, ਮੀਨਸ ਆਪਸ਼ਨ ਨੰਬਰ ਜਿਹੜਾ 2 ਹੋਵੇਗਾ ਸਪੀਕਿੰਗ ਸਾਡਾ ਬਿਲਕੁਲ ਰਾਈਟ ਆਨਸਰ ਹੋਵੇਗਾ ਜੀ। ਨੈਕਸਟ ਕੁਐਸਚਨ ਹੈ ਜੀ ਸਾਡਾ, ਰੀਨਾ is trying to learn how to spell the word practical. She repeats practical to herself several times until she can spell the word. The memory strategy she is using is, ਤਾਂ ਦੋਸਤੋ ਇੱਕ ਰੀਨਾ ਨਾਂ ਦੀ ਕੋਈ ਬੱਚੀ ਹੈ ਜੀ, ਠੀਕ ਹੈ ਜੀ, ਜਿਹੜੀ ਕਿ ਇੱਕ ਪ੍ਰੈਕਟੀਕਲ ਵਰਡ ਨੂੰ ਬਾਰ-ਬਾਰ ਬੋਲ ਰਹੀ ਹੈ ਜੀ, ਬਾਰ-ਬਾਰ ਬੋਲ ਕੇ ਉਹਦੀ ਪ੍ਰੈਕਟਿਸ ਕਰ ਰਹੀ ਹੈ ਜੀ ਉਹ। ਤਾਂ ਉਹ ਇੱਕ ਕਿਹੜੀ ਸਟ੍ਰੈਟਜੀ ਅਪਣਾ ਰਹੀ ਹੈ ਜੀ ਇਹਨਾਂ ਦੇ ਵਿੱਚੋਂ? ਤਾਂ ਦੋਸਤੋ ਉਹ ਰਿਹਰਸਲ ਕਰ ਰਹੀ ਹੈ ਜੀ। ਠੀਕ ਹੈ ਜੀ, ਮੀਨਸ ਜੇਕਰ ਅਸੀਂ ਇੱਕੋ ਵਰਡ ਨੂੰ ਬਾਰ-ਬਾਰ ਬੋਲੀ ਜਾਵਾਂਗੇ, ਬਾਰ-ਬਾਰ ਉਸ ਨੂੰ ਰਿਪੀਟ ਕਰੀ ਜਾਵਾਂਗੇ, 20 ਤੋਂ 25 ਵਾਰ ਇੱਕੋ ਵਰਡ ਨੂੰ ਅਸੀਂ ਰਿਪੀਟ ਕਰ ਦਾਂਗੇ, ਤਾਂ ਸਾਡੀ ਉਹ ਰਿਹਰਸਲ ਹੋਵੇਗੀ ਜੀ। ਠੀਕ ਹੈ ਜੀ, ਜਿਵੇਂ ਕਿ ਅਸੀਂ ਜਾਣਦੇ ਜਦੋਂ ਕੋਈ ਡਰਾਮਾ ਵਗੈਰਾ ਹੁੰਦਾ ਜੀ, ਜਿਹੜੇ ਉਸਦੇ ਆਰਟਿਸਟ ਹੁੰਦੇ ਨੇ ਉਹ ਬਾਰ-ਬਾਰ ਬੋਲ ਕੇ ਇੱਕੋ ਚੀਜ਼ ਦੀ ਰਿਹਰਸਲ ਕਰਦੇ ਨੇ ਜੀ। ਠੀਕ ਹੈ ਜੀ, ਮੀਨਸ ਆਪਸ਼ਨ ਨੰਬਰ ਜਿਹੜਾ 4 ਆ ਸਾਡਾ ਬਿਲਕੁਲ ਰਾਈਟ ਆਨਸਰ ਹੋਵੇਗਾ ਜੀ। ਨੈਕਸਟ ਕੁਐਸਚਨ ਆ ਦੋਸਤੋ ਸਾਡਾ, ਤੇ ਇਸ ਦੇ ਨਾਲ ਦੋਸਤੋ ਜੋ ਆਪਸ਼ਨ ਨੰਬਰ 3 ਦੇ ਵਿੱਚ ਨਿਮੋਨਿਕਸ ਲਿਖੇ ਹੋਏ ਨੇ, ਨਿਮੋਨਿਕਸ ਦੋਸਤੋ ਉਹ ਹੁੰਦੇ ਨੇ ਜਿਵੇਂ ਕਿ ਅਸੀਂ ਕੋਈ ਵੱਡੀ ਚੀਜ਼ ਯਾਦ ਕਰਨ ਵਾਸਤੇ ਥੋੜ੍ਹੇ ਉਹਦੇ ਟ੍ਰਿਕ ਬਣਾ ਲੈਂਦੇ, ਜਿਵੇਂ ਕਿ ਵਿਬਗੋਇਰ ਹੋ ਗਿਆ ਦੋਸਤੋ। ਵਿਬਗੋਇਰ ਜਿਵੇਂ ਕਿ ਵਾਇਲਟ, ਇੰਡੀਗੋ, ਬਲੂ, ਗ੍ਰੀਨ, ਯੈਲੋ, ਔਰੇਂਜ ਤੇ ਰੈੱਡ ਕਲਰ ਹੁੰਦੇ ਨੇ, ਇਹਨਾਂ ਨੂੰ ਯਾਦ ਰੱਖਣ ਦੇ ਲਈ ਅਸੀਂ ਵਿਬਗੋਇਰ ਇੱਕ ਮੀਨਸ ਸ਼ਾਰਟ ਟ੍ਰਿਕ ਬਣਾ ਲਈ, ਤਾਂ ਉਸ ਨੂੰ ਅਸੀਂ ਨਿਮੋਨਿਕ ਬੋਲਦੇ ਹਾਂ ਜੀ। ਠੀਕ ਹੈ ਜੀ, ਨੈਕਸਟ ਕੁਐਸਚਨ ਆ ਦੋਸਤੋ, ਦ ਸਾਇੰਸ ਆਫ ਲੈਂਗੁਏਜ ਇਜ਼ ਕਾਲਡ। ਤਾਂ ਦੋਸਤੋ ਇੱਕ ਲੈਂਗੁਏਜ ਦੀ ਜਿਹੜੀ ਸਾਇੰਸ ਹੁੰਦੀ ਆ ਉਸ ਨੂੰ ਦੋਸਤੋ ਅਸੀਂ ਲਿੰਗੁਇਸਟਿਕ ਦੇ ਨਾਮ ਨਾਲ ਜਾਣਦੇ ਹਾਂ। ਠੀਕ ਹੈ ਜੀ, ਮੀਨਸ ਆਪਸ਼ਨ ਨੰਬਰ 3 ਆ ਜਿਹੜਾ ਸਾਡਾ ਬਿਲਕੁਲ ਰਾਈਟ ਆਨਸਰ ਹੋਵੇਗਾ ਜੀ। ਇਸ ਤੋਂ ਇਲਾਵਾ ਦੋਸਤੋ ਆਪਸ਼ਨ ਨੰਬਰ 4 ਦੇ ਵਿੱਚ ਜੋ ਸਮੈਂਟਿਕਸ ਲਿਖਿਆ ਹੋਇਆ, ਸਮੈਂਟਿਕਸ ਹੁੰਦਾ ਦੋਸਤੋ ਕਿਸੇ ਵਰਡ ਦੇ ਕਿਸੇ ਮੀਨਿੰਗ ਦੀ ਸਟੱਡੀ ਜੀ। ਠੀਕ ਹੈ ਜੀ, ਤੇ ਉਹ ਕੋਈ ਵਰਡ ਹੋ ਗਿਆ ਜਾਂ ਫਰੇਜ਼ ਹੋ ਗਿਆ, ਉਸ ਦੀ ਜਿਹੜੀ ਸਟੱਡੀ ਹੁੰਦੀ ਹੈ ਉਸ ਨੂੰ ਅਸੀਂ ਸਮੈਂਟਿਕਸ ਬੋਲਦੇ ਹਾਂ। ਫੋਨੇਟਿਕਸ ਹੁੰਦਾ ਦੋਸਤੋ ਫੋਨ ਦੇ ਨਾਲ ਸੰਬੰਧਿਤ ਹੁੰਦਾ ਹੈ, ਜਿਹੜੀ ਕਿ ਸਾਊਂਡ ਦੀ ਸਟੱਡੀ ਹੁੰਦੀ ਹੈ ਉਸ ਨੂੰ ਅਸੀਂ ਫੋਨੇਟਿਕਸ ਬੋਲਦੇ ਹਾਂ ਜੀ। ਨੈਕਸਟ ਕੁਐਸਚਨ ਹੈ ਜੀ ਆਪਣਾ, ਫਲੂਐਂਸੀ ਇਨ ਇੰਗਲਿਸ਼ ਕੈਨ ਬੀ ਡਿਵੈਲਪਡ ਥਰੂ। ਤਾਂ ਦੋਸਤੋ ਇੱਕ ਅਧਿਆਪਕ ਹੈ ਜਿਹੜਾ ਉਹ ਆਪਣੇ ਬੱਚਿਆਂ ਦੇ ਵਿੱਚ ਇੰਗਲਿਸ਼ ਨੂੰ ਫਲੂਐਂਸੀ ਬਣਾਉਣਾ ਚਾਹੁੰਦਾ, ਮੀਨਸ ਜਿਹੜੇ ਬੱਚੇ ਨੇ ਇੰਗਲਿਸ਼ ਨੂੰ ਤੇਜ਼ੀ ਨਾਲ ਬੋਲ ਸਕਣ, ਤਾਂ ਉਹ ਕੀ ਕਰ ਸਕਦੇ ਨੇ ਜੀ। ਮੀਨਸ ਆਪਸ਼ਨ ਨੰਬਰ 1 ਹੈ ਜੀ ਕ੍ਰੀਏਟਿੰਗ ਓਪਰਚੁਨਿਟੀ ਟੂ ਯੂਜ਼ ਦਾ ਟਾਰਗੇਟ ਲੈਂਗੁਏਜ ਫਾਰ ਦਾ ਕਮਿਊਨੀਕੇਸ਼ਨ। ਆਪਸ਼ਨ ਨੰਬਰ 2 ਹੈ ਜੀ ਦਾ ਟੀਚਰ ਟਾਕਿੰਗ ਫਾਰ ਦਾ ਮੋਸਟ ਆਫ ਦਾ ਟਾਈਮ। 3 ਹੈ ਜੀ ਦਾ ਟੀਚਰ ਬੀਂਗ ਅਲਰਟ ਟੂ ਸਪੌਟ ਦਾ ਆਇਰ ਐਂਡ ਕਰੈਕਟ ਦੈਮ। 4th ਹੈ ਜੀ ਅਲਾਈਂਗ ਸਟੂਡੈਂਟਸ ਹੂ ਆਰ ਨਾਟ ਕੌਨਫੀਡੈਂਟ ਟੂ ਹੈਵ ਦਾ ਫਰੀਡਮ ਟੂ ਕੁਆਇਟ। ਪਹਿਲੀ ਆਪਸ਼ਨ ਕਹਿੰਦੀ ਦੋਸਤੋ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜੀ ਓਪਰਚੁਨਿਟੀ ਦੇਣੀ ਚਾਹੀਦੀ ਹੈ ਕਮਿਊਨੀਕੇਟ ਕਰਨ ਦੀ ਜੀ। ਆਪਸ਼ਨ ਨੰਬਰ 2 ਹੈ ਜਿਹੜੀ ਉਹ ਕਹਿੰਦੀ ਹੈ ਜੀ ਟੀਚਰ ਨੂੰ ਵੱਧ ਤੋਂ ਵੱਧ ਇੰਗਲਿਸ਼ ਬੋਲਣਾ ਚਾਹੀਦੀ ਆ। ਦੋਸਤੋ ਬੋਲਣੀ ਤਾਂ ਚਾਹੀਦੀ ਹੈ ਜੀ, ਪਰੰਤੂ ਜੇਕਰ ਟੀਚਰ ਹੀ ਇੰਗਲਿਸ਼ ਵੱਧ ਬੋਲੀ ਜਾਵੇਗਾ ਤੇ ਜੇਕਰ ਬੱਚਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲੇਗਾ ਤਾਂ ਬੱਚੇ ਨਹੀਂ ਸਿੱਖਣਗੇ ਜੀ। ਮੀਨਸ ਆਪਸ਼ਨ ਨੰਬਰ 2 ਤਾਂ ਸਾਡੀ ਪਹਿਲਾਂ ਹੀ ਰੋਂਗ ਹੋ ਜਾਂਦੀ ਹੈ ਜੀ। ਆਪਸ਼ਨ ਨੰਬਰ 3 ਕਹਿੰਦੀ ਹੈ ਜੇ ਦਾ ਟੀਚਰ ਬੀਂਗ ਅਲਰਟ ਟੂ ਸਪੌਟ ਦਾ ਐਰਰ ਐਂਡ ਦਾ ਕਰੈਕਟ ਦੈਮ। ਇੱਕ ਟੀਚਰ ਹੈ ਜੀ, ਜੇਕਰ ਬੱਚੇ ਬੋਲਦੇ ਨੇ ਕੋਈ ਐਰਰ ਕਰਦੇ ਨੇ ਤਾਂ ਨਾਲ ਦੀ ਨਾਲ ਉਹਨੂੰ ਕਰੈਕਟ ਕਰਨਾ ਚਾਹੀਦਾ ਜੀ। ਇਹ ਵੀ ਆਪਸ਼ਨ ਨਹੀਂ ਬਣਦੀ ਜੀ। ਅਲਾਈਂਗ ਸਟੂਡੈਂਟਸ ਹੂ ਆਰ ਨਾਟ ਕੌਨਫੀਡੈਂਟ ਟੂ ਹੈਵ ਦਾ ਫਰੀਡਮ ਟੂ ਕੁਆਇਟ। ਮੀਨਸ ਜਿਹੜੇ ਬੱਚੇ ਆਜ਼ਾਦੀ ਨਹੀਂ ਹੈਗੀ ਬੋਲਣ ਦੀ, ਉਹਨਾਂ ਨੂੰ ਆਜ਼ਾਦੀ ਦੇਣੀ ਚਾਹੀਦੀ ਹੈ ਟੀਚਰ ਨੂੰ ਬੋਲਣ ਦੀ, ਇਹ ਵੀ ਆਪਸ਼ਨ ਨਹੀਂ ਬਣਦੀ ਜੀ। ਤਾਂ ਸਾਡਾ ਜਿਹੜਾ ਰਾਈਟ ਆਨਸਰ ਬਣੇਗਾ ਆਪਸ਼ਨ ਨੰਬਰ 1 ਬਣੇਗਾ ਜੀ, ਕ੍ਰੀਏਟਿੰਗ ਓਪਰਚੁਨਿਟੀ ਟੂ ਯੂਜ਼ ਦਾ ਟਾਰਗੇਟ ਲੈਂਗੁਏਜ ਫਾਰ ਦਾ ਕਮਿਊਨੀਕੇਸ਼ਨ। ਜੇ ਇੱਕ ਅਧਿਆਪਕ ਹੈ ਜੀ, ਮੀਨਸ ਉਸਦੀ ਜਿਹੜੀ ਟਾਰਗੇਟ ਲੈਂਗੁਏਜ ਹੈ ਇੰਗਲਿਸ਼ ਹੈ, ਜੇਕਰ ਵੱਧ ਤੋਂ ਵੱਧ ਬੋਲਣ ਦੇ ਮੌਕੇ ਦੇਵੇਗਾ ਟੀਚਰ ਤਾਂ ਉਹ ਬਿਲਕੁਲ ਬੱਚੇ ਸਿੱਖ ਸਕਣਗੇ ਜੀ ਉਸ ਚੀਜ਼ ਨੂੰ। ਠੀਕ ਹੈ ਜੀ, ਨੈਕਸਟ ਕੁਐਸਚਨ ਹੈ ਜੀ ਸਾਡਾ, ਸੁਮਨ is unable to pronounce the word smile at the school clearly as her teacher. What strategy would you think most appropriate in the situation? ਤਾਂ ਦੋਸਤੋ ਇੱਕ ਸੁਮਨ ਨਾਂ ਦੀ ਬੱਚੀ ਹੈ ਜਿਹੜੀ ਕਿ ਇੱਕ ਸਮਾਈਲ ਵਰਡ ਤੇ ਸਕੂਲ ਵਰਡ ਨੇ ਜਿਹੜੇ ਉਹਨੂੰ ਕਲੀਅਰ ਨਹੀਂ ਬੋਲ ਪਾਉਂਦੀ। ਤਾਂ ਇੱਕ ਟੀਚਰ ਹੋਣ ਦੇ ਨਾਤੇ ਤੁਸੀਂ ਕੀ ਕਰੋਗੇ ਜੀ। ਆਪਸ਼ਨ ਨੰਬਰ 1 ਹੈ ਜੀ ਮੇਕ ਸੁਮਨ ਰਿਪੀਟ ਦਾ ਵਰਡਸ ਮੈਨੀ ਟਾਈਮ। ਵੀ ਸੁਮਨ ਨੂੰ ਬੋਲੋਗੇ, ਕਹੋਗੇ ਜੀ ਕਿ ਉਹ ਵਰਡ ਹੈ ਜਿਹੜਾ ਉਸਨੂੰ ਕਾਫੀ ਟਾਈਮ ਰਿਪੀਟ ਕਰੇ। ਆਪਸ਼ਨ ਨੰਬਰ 2 ਹੈ ਜੀ ਮੇਕ ਸੁਮਨ pronounce these words after listening and understanding the meaning and sound pattern of the words that appreciate her when she pronounces them correctly. Option number 3 है जी humiliate Suman by isolating her and asking her to repeat the words. 4 है जी asking the entire class to repeat the words and let Suman listen to them। ਤਾਂ ਦੋਸਤੋ ਜਿਹੜੀ ਇਹਨਾਂ 'ਚ ਸਭ ਤੋਂ ਕਰੈਕਟ ਆਪਸ਼ਨ ਬਣਦੀ ਹੈ ਆਪਸ਼ਨ ਨੰਬਰ 2 ਬਣਦੀ ਹੈ ਜੀ ਕਿ ਸੁਮਨ ਨੂੰ ਪ੍ਰੋਨਾਊਂਸ ਕਰਨ ਨੂੰ, ਵਰਡ ਕਹਿਣ ਨੂੰ ਜੀ, ਤੇ ਉਸ ਤੋਂ ਬਾਅਦ ਜਦੋਂ ਵਰਡ ਹੈ ਜਿਹੜਾ ਉਸਨੂੰ ਸਾਊਂਡ ਪੈਟਰਨ ਆ ਉਸ ਨੂੰ ਸਮਝੇ ਤੇ ਜਦੋਂ ਉਹ ਵਰਡ ਹੈ ਜਿਹੜਾ ਸਹੀ ਬੋਲੇ ਤਾਂ ਉਸਨੂੰ ਮੀਨਸ ਸ਼ਾਬਾਸ਼ ਕਹਿਣਾ ਜੀ। ਠੀਕ ਹੈ, ਮੀਨਸ ਉਸ ਦੀ ਪ੍ਰਸ਼ੰਸਾ ਕਰਨਾ, ਉਸਨੂੰ ਪ੍ਰੇਜ਼ ਕਰਨਾ ਜੀ। ਠੀਕ ਹੈ ਜੀ, ਸਾਡਾ ਜਿਹੜਾ ਰਾਈਟ ਆਨਸਰ ਬਣੇਗਾ ਆਪਸ਼ਨ ਨੰਬਰ 2 ਬਣੇਗਾ ਜੀ। ਨੈਕਸਟ ਹੈ ਜੀ ਦਾ ਟੀਚਰ ਹੈਲਪ ਲਰਨਰ ਕੰਸਟਰਕਟ ਦੇਅਰ ਨੌਲੇਜ ਇਨ ਇੰਗਲਿਸ਼ ਬਾਏ। ਤਾਂ ਦੋਸਤੋ ਇੱਕ ਜੇਕਰ ਬੱਚਿਆਂ ਨੂੰ ਦੋਸਤੋ ਉਹਨਾਂ ਦੀ ਪਹਿਲਾਂ ਦੀ ਜਿਹੜੀ ਪੁਰਾਣੀ ਨੌਲੇਜ ਆ ਉਸ ਦੇ ਨਾਲ ਜੋੜ ਕੇ ਪੜ੍ਹਾਵੇ ਤਾਂ ਬੱਚੇ ਬਹੁਤ ਜਲਦੀ ਉਹ ਚੀਜ਼ ਨੂੰ ਸਿੱਖਦੇ ਨੇ। ਠੀਕ ਹੈ ਜੀ, ਮੀਨਸ ਆਪਸ਼ਨ ਨੰਬਰ 2 ਹੈ ਜਿਹੜਾ ਸਾਡਾ ਬਿਲਕੁਲ ਰਾਈਟ ਆਨਸਰ ਹੋਵੇਗਾ ਜੀ। ਇਸ ਦੇ ਨਾਲ ਦੋਸਤੋ ਅੱਜ ਦੇ ਜਿਹੜੇ ਆਪਣੇ ਕੁਐਸਚਨ ਨੇ ਕੰਪਲੀਟ ਹੁੰਦੇ ਨੇ ਜੀ। ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਲੈਕਚਰ ਪਸੰਦ ਆਇਆ ਹੋਵੇਗਾ ਤੇ ਜੇਕਰ ਦੋਸਤੋ ਤੁਹਾਨੂੰ ਇਹ ਲੈਕਚਰ ਵਧੀਆ ਲੱਗਦਾ ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਨਵੀਂ ਅਪਡੇਟਸ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਜੋ ਮੇਰੇ ਜਿੰਨੇ ਵੀ ਨੈਕਸਟ ਵੀਡੀਓ ਨੇ ਆਉਣ ਵਾਲੀਆਂ ਉਹਨਾਂ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪਹੁੰਚ ਸਕੇ ਜੀ। ਠੀਕ ਹੈ ਜੀ, ਥੈਂਕ ਯੂ ਜੀ।